ਸਰ ਮੈਨੂੰ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਯੂਨੀਵਰਸਿਟੀ ਦੇ ਵਿੱਚੋਂ ਟੌਪ ਕੀਤਾ ਅਤੇ ਇਕੱਲਾ ਟੌਪ ਮੈਂ ਹੀ ਨਹੀਂ ਕੀਤਾ, ਮੇਰੇ ਕਾਲਜ ਨੇ ਵੀ ਕੀਤਾ, ਮੇਰੀ ਇੰਸਟੀਟਿਊਸ਼ਨ ਨੇ ਵੀ ਕੀਤਾ, ਮੇਰੇ ਪੇਰੈਂਟਸ ਨੇ ਵੀ ਕੀਤਾ, ਸੋ ਇਸ ਲਈ ਮੈਂ ਬਹੁਤ ਹੀ ਜ਼ਿਆਦਾ ਅੱਜ ਮਾਣ ਮਹਿਸੂਸ ਕਰ ਰਹੀ ਹਾਂ। ਸਰ ਬੇਸਿਕਲੀ ਆਪਾਂ ਕਹਿ ਸਕਦੇ ਹਾਂ ਕਿ ਕੁੜੀਆਂ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਮਿਲਦਾ, ਕਿਉਂਕਿ ਸੋਸਾਇਟੀ ਦੇ ਵਿੱਚ ਸਰ ਕਿ ਆਪਾਂ ਡਿਸਕ੍ਰਿਮੀਨੇਸ਼ਨ ਕਰ ਦਿੰਦੇ ਹਾਂ ਇਨ ਬਿਟਵੀਨ ਦਾ ਮੇਲ ਐਂਡ ਦਾ ਫੀਮੇਲ। ਸਰ ਥੋੜ੍ਹਾ ਬਹੁਤਾ ਪੇਰੈਂਟਸ ਦਾ ਵੀ ਹੁੰਦਾ, ਅਗਰ ਪੇਰੈਂਟਸ ਸਪੋਰਟ ਕਰਦੇ ਆ ਦੋਨਾਂ ਮੇਲਸ ਬੇਬੀਜ਼ ਨੂੰ, ਆਈਦਰ ਮੇਲ ਹੈ ਔਰ ਫੀਮੇਲ ਹੈ, ਤਾਂ ਕੁੜੀਆਂ ਅੱਗੇ ਆ ਸਕਦੀਆਂ। ਅਤੇ ਆਪਣੇ ਹੀ ਵਿੱਚ ਸਾਹਸ ਜ਼ਰੂਰੀ ਹੈ ਕਿ ਜੇ ਅਸੀਂ ਅੱਗੇ ਆਉਣਾ ਅਤੇ ਸਾਡੇ 'ਚ ਸਾਹਸ ਹੈ ਤਾਂ ਆਪਾਂ ਕਿਤੋਂ ਵੀ ਅੱਗੇ ਆ ਸਕਦੇ, ਭੀੜ 'ਚੋਂ ਨਿਕਲ ਕੇ ਵੀ ਅੱਗੇ ਆ ਸਕਦੇ ਹਾਂ। ਸਰ PhD, ਸਰ PhD ਦੇ ਵਿੱਚ ਵੀ ਗੋਲਡ ਮੈਡਲ, ਇਹੀ ਏਮ ਹੈ ਸਰ। ਅੰਦੇ ਅੰਦਰ ਬਹੁਤ ਗੁਰੂ ਸਾਹਿਬ ਦੀ ਕਿਰਪਾ ਸਦਕਾ ਖੁਸ਼ੀ ਹੁੰਦੀ ਹੈ ਜਦੋਂ ਵੀ ਕਿਸੇ ਬੱਚੀ ਨੂੰ ਇਹ ਗੋਲਡ ਮੈਡਲ ਮਿਲਦਾ ਹੈ। ਉਹਦੇ ਮਾਪੇ ਔਰ ਉਸਦਾ ਆਲਾ ਦੁਆਲਾ ਔਰ ਕਾਲਜ ਦੀ ਮੈਨੇਜਮੈਂਟ ਔਰ ਕਾਲਜ ਦੀ ਪ੍ਰਿੰਸੀਪਲ ਔਰ ਕਾਲਜ ਦਾ ਸਟਾਫ, ਬਿਹਤਰੀਨ ਸਟਾਫ, ਜਿਸ ਨੂੰ ਮੈਂ ਇਹ ਮੰਨਦੀ ਹਾਂ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਰਹਿਮ ਸਦਕਾ ਜੋ ਇਹਨਾਂ ਨੂੰ ਗੋਲਡ ਮੈਡਲ ਮਿਲ ਰਹੇ ਨੇ, ਇਹ ਸਟਾਫ ਔਰ ਪ੍ਰਿੰਸੀਪਲ ਦੀ ਬਦੌਲਤ ਹੀ ਉਹਨਾਂ ਦਾ ਅੱਛੀ ਐਜੂਕੇਸ਼ਨ ਜੋ ਉਹ ਡਿਸਪਲਨ ਦੇ ਨਾਲ ਬੱਚੀਆਂ ਨੂੰ ਦੇ ਰਿਹਾ ਸਟਾਫ, ਔਰ ਇਹ ਬੱਚੀ ਹੁਣ ਆਪਣੇ ਗੋਲਡ ਮੈਡਲ ਦੇ ਤਜਰਬੇ ਜਿਸ ਤਰ੍ਹਾਂ ਨੇ ਪ੍ਰਾਪਤ ਕੀਤੇ, ਅੱਗੋਂ ਵੀ ਮੈਂ ਨਿੱਜੀ ਤੌਰ 'ਤੇ ਦੇਖਿਆ ਕਿ ਬੱਚੀਆਂ ਨੂੰ ਟਿਪਸ ਦੇ ਰਹੀ ਹੈ ਕਿ ਤੁਸੀਂ ਕਿਵੇਂ ਗੋਲਡ ਮੈਡਲ ਤੱਕ ਪਹੁੰਚ ਸਕਦੀਆਂ ਹੋ। ਅੱਜ ਕੱਲ੍ਹ ਲੜਕੀਆਂ ਹਰ ਖੇਤਰ ਦੇ ਵਿੱਚ ਅੱਗੇ ਨੇ ਐਜੂਕੇਸ਼ਨ ਦੇ।